बिस्मिल्लाहिर्रहमानिर्रहीम ली खम्सतुन फी बिहा हरिल वबा इल हातिमा वल मुस्तफा वल मुर्तजा वबनाहुमा वल फातिमा सलाम इलाही पूरा शुभ दौर च मोमिनीन दी हिफाजत फरमा जिक्र दे सदके सगीरा कबीरा गुनाह माफ फरमा मरहूमीन दे दर्जात बुलंद फरमा बानिया ने मजले सामईन मजले हाजरी ने मजले सदी तौफीकात इजाफा फरमा खान रहमत अली वल अला यार मरहूम दे दर्जात बुलंद फरमा या रब मोहम्मद इनवा आल मोहम्मद सले आला मोहम्मद इनवा आल मोहम्मद माजिल फरज आल मोहम्मद बुलंद सलवा आऊज़ु बिल्लाहि मिनश शैतानिर रजीम बिस्मिल्लाहिर रहमानिर रहीम मेहरबान अल्हम्दो लिल्लाहि लज़ी नवरा कुलूबना सलातु वस्सलाम अला अशरफ लंबे आए वल मुरसलीन रसूल दी जात सलवा सलातु वस्सलाम अला वज़ीरे व खलीफते व इब्न उम्मे अली इब्न अबी तालिब अमीरुल मोमिनीन नारे या अली मुश्किल कुशा अली बेनवादा सहारा या अली मोमिन ते मुनाफिक दी पहचान या अली रसूल दे फरमान मुताबिक हलाली ते हरामी दी पहचान या अली लीना तिल मस्जिद वाल मिंबर फातहल हदे वाल बदरे वाल हुनैन वबीर अलमे अबेल हसन वाल हुसैन कदाई ता चीचा च मैं नौ कर तुरी दुखिया आए निकल गई आए सारे रोवणो एदा लइज्जत दीदी जेड़े उम्मत दुख दीते न सफरे चूंदे मामा ले जदी मां दा जनाजा रात ले भला जिंदगी उने नौजवानो किना शर्म करके सतर सुनिए जेड़े उम्मत दुख दीते न अस्सलातु वस्सलाम अला सय्यदतिल जलीलतिल मखदूमतिल मजलूमतिल मायरूमते अलमीरा से अबिया मिंबरी बाबे
गुरने आले अंबों सांबेर गुजरे जग दुनिया ते सजाद दा सबार कमाले जय हाशमी होके ओ शाम तई कीता सफर शिमर दे जवानी माल बिस्मिल्लाह करा हाथ खोल वे सिरे बद्दी बैठ जा दे जी बिस्मिल्लाह करा जे जी मैनो करा करबल तू गिन अच्छा बिस्मिल्लाह करा चाचा पुत्रों की जिंदगी होगी मैनो करा बौसा मेरा गुजरे जग दुनिया ते सजाद दिया सबार कमाले शाम तई किता सबार शिमर दे नाले पठानो खानो मलको सैदो मोमनो रुमैंदी केड़ी गले जेड़ा रा सारे वेच चुमदा ते हाथ भेण दे रसिया ਡਿੱਠੇ ਮਾਂ ਦੇ ਖੁੱਲੇ ਹੋਏ ਜ਼ਿੰਦਗੀ ਆਉਣ ਅੱਛਾ ਅੱਛਾ ਦੂਜੇ ਰੰਗ ਚ ਪੜ ਲੈਣਾ ਓਏ ਜਿਹੜਾ ਰਾ ਸਾਰੇ ਵਿੱਚ ਚੁੰਮਦਾ ਹੱਥ ਭੇਣ ਦੇ ਰਸੀਆਂ ਡਿੱਠੇ ਮਾਂ ਦੇ ਖੁੱਲੇ ਹੋਏ ਓ ਫਟ ਜਿਗਰ ਗਿਆ ਲਿਆ ਬੇਦਦਾ ਡਿੱਠੇ ਮਾਂ ਦੇ ਖੁੱਲੇ ਹੋਏ ਜਿਹੜਾ ਰਾਜਾ ਨੇ ਚੁੰਮਦਾ ਹੱਥ ਭੇਣ ਦੇ ਰਸੀਆਂ ਵਾਲੇ ਉਹ ਫਟ ਜਿਗਰ ਗਿਆ ਅਲੀਆ ਬੇਦਦਾ ਡਿੱਠੇ ਮਾਂ ਦੇ ਖੁੱਲੇ ਹੋਏ ਫਟ ਜਿਗਰ ਗਿਆ ਲਿਆ ਬੇਦਦਾ ਡਿੱਠੇ ਮਾਂ ਦੇ ਖੁੱਲੇ ਹੋਏ ਹੁਕਮਾਈ ਸੈਯਦ ਜ਼ਾਦੇ ਦਾ ਬਾਬਾ ਇਮਰਾਨ ਸ਼ਾਹ ਜੀ ਦਾ ਦੂਰ ਦਾ ਸਫ਼ਰ ਕਰਨਾ ਮਜਲਿਸ ਪੂਰੀ ਪੜ੍ਹਦਾ ਪਰ ਮਜਬੂਰੀ ਹਾਜ਼ਰੀ ਜ਼ਰੂਰੀ ਆਈ ਆਜ਼ਾਦ ਆ ਰਹੋ ਤੁਸੀਂ ਜਿਤਨਾ ਹੁਕਮ ਕਰੋ ਬੌਸਾਂ ਗੁਜ਼ਰੇ ਜਗ ਦੁਨੀਆ ਤੇ ਸਜਾਦ ਦਾ ਸਬਾਰ ਕਮਾਲੇ ਜੈ ਹਾਸ਼ਮੀਓ ਕੇ ਸ਼ਾਮ ਤਾਈਂ ਕੀਤਾ ਸਫ਼ਰ ਸ਼ਿਮਰ ਦੇ ਓ ਜਿਹੜਾ ਰਾਜਾ ਨੇ ਵਿੱਚ ਚੁੰਮਦਾ ਹੱਥ ਭੇਣ ਦੇ ਰਸੀਆਂ ਵਾਲੇ ਫਟ ਜਿਗਰ ਗਿਆ ਅਲੀਆ ਬੇਦਨਾ ਡਿੱਠੇ ਮਾਂ ਦੇ ਖੁੱਲੇ ਹੋਏ ਓ
ਯਾਦ ਜਿਗਰ ਗਿਆ ਲਿਆ ਬੇਦਦਾ ਡਿੱਠੇ ਮਾਦ ਖੁੱਲੇ ਹੋਏ ਸਾਮਿਰ ਬਹੁ ਗੁਜ਼ਰੇ ਲੇਕਿਨ ਸਬਰ ਦੀ ਮੰਜ਼ਲ ਮੁੱਕ ਗਈ ਸਜਾ ਦੋ ਸਾਂਬਰੇ ਜੈ ਅੱਖੀ ਨਾਲ ਬਾਜ਼ਾਰ ਚ ਮਾਂ ਚੜਦੀ ਡਿੱਠੀ ਮਾਂ ਟੁਰਦੀ ਡਿੱਠੀ ਮੈਂ ਤੁਹਾਡੀ ਵਾਸਤੇ ਦੁਆ ਚ ਮੰਗਾ ਅਗਰ ਸਾਰੇ ਦੁਆ ਦੇ ਹੱਥ ਚਾਹੋ ਤਾਂ ਇਲਾਹੀ ਬੀਬੀ ਦੇ ਦੁੱਖਾਂ ਦਾ ਵਾਸਤੇ ਹੀ ਈ ਬਿਮਾਰ ਕਰਬਲਾ ਦੀ ਬਿਮਾਰੀ ਦਾ ਵਾਸਤੇ ਇਹਨਾਂ ਲੋਕਾਂ ਨੂੰ ਇਤਨੀ ਤੋਫੀਕ ਦੇ ਇਹ ਧੀਆਂ ਭੈਣ ਰਲਾ ਕੇ ਸ਼ਾਲਾ ਉਹ ਸ਼ਹਿਰ ਚ ਇੱਕ ਰਾਤ ਗੁਜ਼ਾਰ ਜਿੱਥੇ ਬਗੈਰ ਛੱਤ ਦੇ ਰਹੀ ਆਮੀਨ ਅੱਖੀ ਨਾਲ ਵਹੀ ਦੇਖੇ ਇਹਨਾਂ ਦਾ ਮੁਕੱਦਰ ਆਪਣਾ ਲੁੱਟ ਇੰਜ ਪਈ ਗੈਰਤ ਬੰਦੋ ਸਹਿਰਾ ਚ ਪਿਆਸ ਢੇਰ ਲੱਗਦੀ ਆਈ ਕਰਬਲਾ ਆਈਆਂ ਤਾਂ ਪਾਣੀ ਨਹੀਂ ਮਿਲਿਆ ਸ਼ਾਮ ਏ ਸਰਦੀ ਢੇਰ ਆਉਂਦੀ ਏ ਜੇ ਸ਼ਾਮ ਪਹੁੰਚੀਏ ਤਾਂ ਜ਼ਿੰਨਾ ਨੋ ਆਈ ਜਾਂਦੀ ਛੱਤ ਕੋਏ ਦਾ ਜਿਹੜੇ ਹੈਰਾਨ ਹੋ ਕੇ ਮੇਰੇ ਨੌਜਵਾਨ ਵੀਰ ਬੈਠੇ ਸੁਣਦੇ ਨੇ ਨਾ ਉਹਨਾਂ ਵਾਸਤੇ ਸਮਝਾ ਕੇ ਇੱਕ ਸਤਰ ਪੜ੍ਹਨਾ ਚਾਹਨਾ ਚੂੰਕਿ ਮੇਰੇ ਸਾਹਮਣੇ ਅਜ਼ਾਦਾਰ ਬੈਠੇ ਹੋ ਇਹ ਤੁਹਾਡੇ ਦਿਲ ਚ ਕਬਰ ਇਮਾਮ ਹੁਸੈਨੇ ਇਮਾਮ 35 ਸਾਲ ਲੱਥੇ ਬੁਰਕੇ ਨੂੰ ਚਾਚਾ ਰੁਣਨਾ ਮੇਰੇ ਨੌਜਵਾਨ ਵੀਰੋ ਚਾਚਾ ਜੀ ਇੱਕ ਬਾਜ਼ਾਰ ਦਾ ਜੋ ਮੋੜ ਆਇਆ ਤੇ ਮੁਹੰਮਦ ਬਾਕਰ ਆਉਂਦੇ ਹਨ ਔਖੇ ਇਮਾਮ ਸੱਜਾਦ ਦਾ ਕੱਦ ਹਾਈ ਬੁਲੰਦ ਨੌਜਵਾਨੋ ਇਮਾਮ ਮੁਹੰਮਦ ਬਾਕਰ ਦਾ ਛੋਟਾ ਪਤਾ ਨਹੀਂ ਕਿਤਨੇ ਮੋਮਨਾਂ ਦੀ ਹਾਇ ਨਿਕਲ ਸੀ ਇੱਕ ਮੋੜ ਤੇ ਮੁਹੰਮਦ ਬਾਕਰ ਆਖੇ ਬਾਬਾ ਥੋੜੀ ਦੇਰ ਰੁਕਵਾਂ ਕਮਰ ਚਿੱਕੀ ਕਰ ਬਾਬਾ ਮੇਰੀ ਗਰਦਨ ਘੁੱਟੀ ਦੀਏ ਪਤਾ ਨਹੀਂ ਹਾਇ ਨਾ ਨਿਕਲੀ ਅਰਮਾਨ ਰਾਸੀ ਪੁੱਤਰ ਦੇਰ ਦੇਖ ਕੇ ਅਦਨ ਬਾਕਰ ਰੁਕਾਂ ਹਾਂ ਜਿਤਨੀ ਦੇਰ ਮੈਂ ਰੁਕਸਾਂ ਜ਼ਖਮੀ ਤਾਂ ਮੇਰੀ ਮਾਂ ਹੋ ਸੀ ਭਲਾ ਉਹਨੇ ਜ਼ਿੰਦਗੀ ਉਹਨੇ ਬਿਸਮਿਲਾ ਕਰਾਂ ਜਵਾਨੀ ਮਾਣੋ ਸ਼ਾ ਲੱਖਾਂ ਗਾਮੇ ਨਾ ਰੋਵੋ ਫਰਮਾਏ ਮੈਂ ਰੁਕਵਾਂ ਨਾ ਲੇਕਿਨ ਜ਼ਖਮੀ ਮੇਰੀ ਮਾਂ ਹੋ ਸੀ ਸ਼ਾਮ ਦੀ ਔਰਤਾਂ ਜਿਹੜੇ ਲੋਕ ਤੁਹਾਡੇ ਚ ਸ਼ਾਮ ਗਏ ਨਾ ਉਹ ਲੋਕ ਜਾਣਦੇ ਨੇ ਪੁਰਾਣੀ ਤਰਜ਼ ਤਾਮੀਰ ਅਜੇ ਹੀ ਉਹ ਮਕਾਨ ਹਨ ਜਿਹੜੇ ਸ਼ਾਮ ਗਏ ਹੋ ਹੱਥ ਖੜਾ ਕਰੋ ਸ਼ਾਮ ਜਿਹੜੇ ਗਏ ਸ਼ਾਮ ਤੁਸੀਂ ਦੋ ਬਜ਼ੁਰਗ ਗਏ ਹੋ ਅਜੇ ਹੀ ਉਹ ਚਾਚਾ ਗਲੀਆਂ ਸੌੜੀਆਂ ਜਿਨ੍ਹਾਂ ਚੋਂ ਔਰਤਾਂ ਜਾਲੀਆਂ ਲੱਗੀਆਂ ਇਹ ਹੱਥ ਕਰੋ ਨਾ ਤੇ ਜਾਲੀਆਂ ਨਾਲ ਹੱਥ ਬਣ ਕੇ ਟੱਚ ਹੋ ਜਾਂਦਾ ਗੈਰਤਮੰਦੋਂ ਇੱਥੋਂ ਔਰਤਾਂ ਖੜ ਕੇ ਉਬਲਦਾ ਹੋਇਆ ਪਾਣੀ ਸਟਿਆ ਜਿਨ੍ਹਾਂ ਦੀ ਹਾਇ ਨਹੀਂ ਨਿਕਲੀ ਕਈ ਬੇਗੈਰਤ ਔਰਤਾਂ ਜਿਨ੍ਹਾਂ ਦੁਪੱਟਿਆਂ ਨੂੰ ਅੱਗ ਲਾ ਕੇ ਸ਼ਾਮ ਸੱਟੀ ਮਲਾ ਉਹਨੇ ਅੱਜ ਵੀ ਉੱਥੋਂ ਸ਼ਾਮ ਵਿੱਚ ਬੇਟਾ ਸਰ ਚਾਵੀ ਮੇਰੇ ਪੁੱਤਰ ਸ਼ਾਮ ਵਿੱਚ ਅੱਜ ਵੀ ਅਹਿਲ ਦਿਲ ਬੰਦਾ ਆਪਣੇ ਪਰਦੇਦਾਰਾਂ ਨੂੰ ਲੈ ਕੇ ਬਾਜ਼ਾਰ ਚੋਂ ਨਹੀਂ ਗੁਜ਼ਰਦਾ ਲੋਕ ਅਜੇ ਹੀ ਮਜ਼ਾਕ ਕਰਦੇ ਨੇ ਤੇ ਕਿਆ ਦੱਸ ਮੇਰੀ ਉਹ ਕੈਫੀਅਤ ਨਹੀਂ ਜਿਵੇਂ ਉਹ ਗੁਜ਼ਰੇ ਹਨ ਨਾ ਤੁਹਾਡੀ ਸੁਣਨ ਵਾਲੀ ਉਹ ਕੈਫੀਅਤ ਬਸ ਇਤਨਾ ਦਾ ਬਸ ਸ਼ਰੀਫ ਹਨ ਚਲੋ ਇੱਕ ਗੱਲ ਕਈ ਕਈ ਨੌਜਵਾਨ ਨਹੀਂ ਰੋ ਸਕਦੇ ਨਾ ਜਵਾਨੀ ਹੈ ਨਾ ਗੈਰਤਮੰਦੋ ਬਾਜ਼ਾਰ ਦੇ ਰਸ਼ ਚ ਪਰਦੇਦਾਰ ਨਾਲ ਹੋਣ ਤੇ ਬੰਦੇ ਦੇ ਰਾਹ ਛੋੜ ਦਿਓ ਸ਼ਾਮ ਤੇ ਇਹਨਾਂ ਦਾ ਆਪਣਾ ਹਾਈ ਕੋਈ ਨਾ ਖੁਦਾ ਦੀ ਕਸਮ ਹੈ ਉਲਮਾ ਲਿਖਦੇ ਨੇ ਇਸ ਤੋਂ ਵੱਡੀ ਕਿਹੜੀ ਸੱਤਰ ਸੁਣੇ ਸਾਂ ਗੁਰਨਿਆਲੇ ਅਰਮਾਨ ਰਾਸੀ ਜਿਹਦੀ ਹਾਇ ਨਾ ਨਿਕਲੀ ਮੈਨੂੰ ਇਹ ਕਬਰ ਇਮਾਮ ਹੁਸੈਨ ਦੀ ਸ਼ਬੀ ਹੈ ਮੈਂ ਵੇਦਾ ਕਿਤਨਾ ਰੋ ਸਕਦੇ ਹੋ ਗਰੀਬ ਦੀ ਗੁਰਬਤ ਤੇ ਤੁਹਾਡੇ ਕੋਲ ਜ਼ਾਕਰੀ ਨਾ ਮਨਵਾਉਣੀ ਹੈ ਨਾ ਤੁਹਾਡਾ ਇਮਤਿਹਾਨ ਗਿਣਨਾ ਰਾਸ਼ੀ ਹੋਵੇ ਰੱਸੀ ਇੱਕ ਹੋਵੇ ਗੱਲ ਸਤਾਰਾ ਹੀ ਹੋਵਣ ਜਿਹੜੇ ਨੌਰ ਨੇ ਮੈਨੂੰ ਦੱਸੋ ਕਿਵੇਂ ਟੁਰੀ ਹੋ ਸੀ ਉਲਮਾ ਦਿਨ ਅਗਲੇ ਰਾਹ ਨੈਨੇ ਦੇ ਪਿਛਲੇ ਨੱਚਦੇ ਹੈ ਭਲਾ ਵੀ ਭਲਾ ਵੀ ਭਲਾ ਵੀ ਇੱਕ ਔਖਾ ਜਿਹਾ ਮਜ਼ਮੂਨ ਕਿ ਨਾ ਮੇਰੇ ਨੌਜਵਾਨ ਵੀਰਾਂ ਸਿਰਫ ਸਰ ਹਲਾ ਦਿੱਤਾ ਗੈਰਤਮੰਦੋ ਬਾਜ਼ਾਰ ਚ ਗੁਜ਼ਰੀਆਂ 38 ਹਿਜਰੀ 15 ਜਮਾਦੀ ਉਲ ਅਵਲ
امام سجاد دی آمد، 15 جمادی الاول 38 ہجری 42 ہجری چ پیادا، بابا مینو علیحدہ مکان دے. فرمیندن سجاد اس عمر دے بچے علیحدہ مکان منگدن، آدھا بابا میری غیرت گوارا نہیں کر دی. کیا رٹھائی آدھا بابا میں گھر چ قدم رکھا ہے، میری ماں مسے واسطے سر تو چادر ہٹائیے. بابا جدن دے میں ماں دے والا تے نگاہ پئیے، میرا گھر دل نہیں کردا، بابا مینو علیحدہ حویلی دے. فرمیندن سجاد یہ تا اپنی مرضی نال چادر لتھی تے برداشت نہ کریں دا، اللہ دے نام تے دسو جدے سامنے شرابی چادر لٹ گئے. کمال کمال، میں اوکھا جہا موضوع شروع کرن لگا. سانات مومنین دعا منگی کر، شالا شریف چاچا جی نہ اجڑے، جی اجڑ بنین وقت پہچانن والا کوئی نہ ہو. امت سیدوں زندان او دیتا تواریاں ڈاڈیاں کون جن دی چھت کوئی نہ. کوشش کریں جنا شام ونی جنوری دے مہینے چ ونی وقت پتہ لگ سی چھت زندان دی کوئی نہ، دیواراں بہ سیدھا، بندے آج ہی بغیر کمبل دے نہیں بہ سکدے، ہیٹر جلدے پئے ہوندے تے جڑیاں سال رہیاں کی خیال ہے. نہیں شاید میں نہ سمجھا سکیا، میرے آقا دا سلام ہے، سلام ہوئے میرا انہاں پردے داراں تے جنہاں دے چہریاں دے رنگ بدل گئے ہیں. رستے تے باندے ہیں پوری شام مخالف، دمشق مخالف، چھتری شہراں چولہ مرایا. پھر میری سین دا سفر بندا ہے تقریباً 3500 میل مدینے تو شام، شام تو پھر مدینہ. نہیں میں جو آکھا 3500 میل یا 4000 میل دا سفر ہووے، میں کوئی گل دا جواب دیو، کچھ روایات 5000 میل بھی بنتا ہے. یہ جو میری سینی کیتا ہے سفر، مٹیاں تے بہ کے رومن والے مومنو دساؤں، کاراں ہن جہاز ہن، اللہ دی قسم ہے کچھ سفر آئیے اٹھاں تے محملاں تے، کچھ سفر آئی بین پلانے اٹھتے. ایو جی اوکھا سفر آئی جو کئی سیدادیاں سفراں دی تھکان اٹھ گھوڑیاں نال بھجائے، کئی بیبیاں دیاں راج قبراں بن گئیاں. او جڑے روندے بیٹھے ہو مسلمان، اٹھ گھوڑیاں نال بھجائے چویٹھی چوباری پتہ نہیں کیویں جیندیاں رہیاں. عزت والے مومنوں زندان دے رستے تے پیو پتر بانے ہیں، کوئی گزردہ نہیں، پابندی آئی. جو سجاد امام دے معجزے دیکھ کے کئی بندے سادات مومنین، امام دی غربت دیکھ کے کئی بندے گزر دے ہی نین، جو امام دے معجزے دیکھ کے، بی بی جدہ خطبے پڑھ دیا ہی نا، مارکت و لرا خطبے ہیں، بی بی منوا کے ٹوری لوگ آنکھے نا جلے خطبہ پڑھ دیئے، آدھے نو لوگو باغی نہیں مارے یا ایک کوئی نمازی مارے، جوانی مانے ہاتھ کھول لے میں انہیں کربلا نمازی مارے جیندہ دھاڑ نال کوئی نہیں. قرآن تے نیزے تے قرآن پڑھ دے لوگ گزر دینا، اگر کوئی گزرے ہی ہا تا میرے امام دے کولوں این رنگ نال لگے کہ میں نو قیدی پہچانے نہ. کیوں نہ پہچانے؟ جو قیدی غریب ہونن، میتا کوئی قیدی، قیدی ہونن غریب، حالات تو مجبور لگ دے، میتا کچھ ایک قیدی منگ نے نام نہیں جان دے، منگے نہیں. علماء لکھ دن لوگ گزرنا سفر کیتی رکھنا ویدینا کئی جان دے ہوئے نا تائنہ رک دے، غیرت مندوں 14 روز مسلسل، ایک بڑھڑی تے بڑھڑا، ضعیف تے ضعیفہ گزرے نا، بتے رک رک کے غور نال ویکھے نا،
ਇੱਥੋਂ ਟੁਰੇ ਨਾ ਆਵਾ ਤਾਂ ਉੱਥੇ ਖੜ ਕੇ ਗੌਰ ਨਾਲ ਵੇਖੇ ਨਾ, ਫਿਰ ਟੁਰ ਪਵੇ ਨਾ, ਫਿਰ ਖੜ ਕੇ ਦੇਖੇ ਨਾ, ਫਿਰ ਕਦਮ ਚਾਹੇ ਨਾ। ਸਹੀ ਇੱਕ ਕਦਮ ਨੌ ਦਫਾ ਗੌਰ ਨਾਲ ਵੇਖੇ, ਦੋ ਕਦਮ ਫਿਰ ਗੌਰ ਨਾਲ ਵੇਖੇ ਨਾ। ਯਕੀਨ ਕਰੋ ਇਹ ਗੁਜ਼ਰ ਵਣੇ ਨਾ, ਵਤ ਘਰ ਵਣੇ ਨਾ ਨਾ। ਘਰ ਸਾਰੀ ਰਾਤ ਰੋਂਦੇ ਗੁਜ਼ਰਿਆ, ਇਹਦੇ ਨਾਲ ਇਹਦੀ ਜ਼ੈਫਾ ਜ਼ੌਜਾ ਪੁੱਛਿਆ, ਆਖਿਆ ਅਰਬ ਵਿੱਚ ਕਾਨੂੰਨ ਤਹੇ ਕਿ ਕੋਈ ਬਾਦਸ਼ਾਹ ਵਣੇ ਲੁੱਟਾ, ਉਸ ਬਾਦਸ਼ਾਹ ਨੂੰ ਕੜੀਆਂ ਨਹੀਂ ਪਵੇਂਦੇ, ਉਹਦੇ ਪਰਦਾਦਾਰ ਕੈਦ ਨਹੀਂ ਕਰਦੇ, ਸਮਝ ਨਹੀਂ ਆਉਂਦੀ, ਚਿਹਰੇ ਤੋਂ ਬਾਦਸ਼ਾਹ ਲੱਗਦਾ ਹੈ, ਰੋਂਦਾ ਖੂਨ ਹੈ। ਨਹੀਂ ਜਿਹੜੇ ਸਮਝ ਗਏ ਹੋ, ਸਮਝਣ ਵਾਲੇ ਵਾਸਤੇ ਬਾਤ ਹੈ। ਅਰਬ ਦਾ ਕਾਨੂੰਨ ਆਈ, ਨੌਜਵਾਨ ਦੂਲਹੇ ਨੂੰ ਨਨ ਮਰੇਂਦੇ। ਅਗਰ ਕੋਈ ਬਾਦਸ਼ਾਹ ਲੁੱਟ, ਬਾਦਸ਼ਾਹ ਲੜਦੇ ਹਨ ਨਾ, ਬਾਦਸ਼ਾਹ ਦੀਆਂ ਜੰਗਾਂ ਆਉਂਦੀਆਂ, ਬਾਦਸ਼ਾਹ ਨੂੰ ਅਰਬ ਵਿੱਚ ਕੈਦ, ਉਹਦੇ ਖਾਨਦਾਨ ਨੂੰ ਇੱਜ਼ਤ ਤੋਂ ਇਤਰਾਮ ਦੀ ਵਜ੍ਹਾ ਤੋਂ ਨਨ ਕਰੇਂਦੇ। ਇਹ ਆਖੇ ਨਾ ਲੱਗਦਾ ਤਾਂ ਬਾਦਸ਼ਾਹ ਹੈ ਚਿਹਰੇ ਦੇ ਖੱਦੋ ਖਾਲ, ਚੁੱਕੇ ਬਹੁ ਨਫੀਸ ਹਨ ਤੇਰੇ ਚੌਥੇ ਇਮਾਮ। ਯਕੀਨ ਕਰ ਵਜੋ ਇਤਨੇ ਨਫੀਸ ਹਨ ਕਿ ਮੇਰੇ ਇਮਾਮ ਦੇ ਹੱਥ 'ਚ ਕਲਮ ਆਵੇ ਆ ਨਾ, ਯਾਰ ਤੇ ਛਾਲੇ ਪੈ ਵੇਂਦੇ, ਜਿਹਦੇ ਹੱਥ ਕਲਮ ਬਰਦਾਸ਼ਤ ਨੈਣ ਕਰੇਂਦੇ, ਗੱਲ ਤੌਕ ਬਰਦਾਸ਼ਤ ਕਰੇਂਦਾ ਆਈ, ਜਿਨ੍ਹਾਂ ਦੀ ਅਜਾ ਹਾਏ ਨਹੀਂ ਨਿਕਲੀ ਮੈਂ ਵੇਖ ਰਿਹਾ। ਕੁਰਾਨ ਦੀ ਕਸਮ ਏ ਰਾਵੀ ਆਦਾ ਜਿਹਦਾ ਦਰਬਾਰ 'ਚ ਮੇਰੇ ਇਮਾਮ ਦੇ ਜ਼ੇਵਰ ਲੱਥੇ, ਉਹ ਜਿਹੜੇ ਹੈਰਾਨ ਹੋ ਕੇ ਬੈਠੇ ਦੇ ਦਿਓ ਜਿਹਦਾ ਜ਼ੇਵਰ ਲੱਥੇ, ਆਦਾ ਸੱਜਾਦ ਦੀ ਚੀਖ ਬੁਲੰਦ ਹੋਈਏ, ਆਦਾ ਜਿਹਦਾ ਜ਼ੰਜੀਰ ਲੱਥੇ ਨਾ ਤੋ ਗੱਲ 'ਚੋਂ, ਰਾਵੀਆ ਤਾਂ ਮੈਂ ਡਿੱਠਾ ਸਿਰਫ ਜ਼ਖਮ ਨਾਈ, ਗਰਦਨ ਦੀਆਂ ਹੱਡੀਆਂ ਨਜ਼ਰ ਖੜੀਆਂ ਆਈਆਂ। ਮੇਰੇ ਇਮਾਮ ਨਾਨਕੇ ਹੀ ਬਾਦਸ਼ਾਹ ਈਰਾਨ ਦੇ ਸ਼ਹਿਨਸ਼ਾਹ, ਤੇ ਦਾਦਕੇ ਕਾਇਨਾਤ ਦੇ ਸ਼ਹਿਨਸ਼ਾਹ। ਇਮਾਮ ਰਸਤੇ ਤੇ ਬਹਿ ਕੇ ਸਾਦਾਤ ਮੋਮਿਨੀ ਜ਼ਿੰਦਾਨ ਦੇ ਦਰਵਾਜ਼ੇ ਤੇ ਬਹਿ ਕੇ ਰੋਂਦੇ ਹਨ, ਬਾਕੀ ਪਰਦਾਦਾਰ ਜ਼ਿੰਦਾਨ 'ਚ ਆਉਂਦੇ ਹਨ। ਘਰ ਜ਼ੌਜਾ ਸਵਾਲ ਕਰਕੇ ਆਖਿਆ ਆਪਣੇ ਸ਼ੌਹਰ ਤੇ, ਮੈਨੂੰ ਇੱਕ ਗੱਲ ਦਾ ਜਵਾਬ ਦੇ, ਕਦਾ ਹੀ ਕੋਈ ਤਾਰੀਖ 'ਚ ਡਿੱਠਾ ਹੋਵੀ ਆਪਣੀ ਜ਼ਿੰਦਗੀ, ਤੂੰ ਮਰਦੇ ਹਰ ਜਗ੍ਹਾ 'ਤੇ ਤਾਂ ਮੈਂ ਨਾ ਮੰਨ ਸਕਦੀ, ਕਦੀ ਕੋਈ ਰਾਤ ਰੋਂਦਾ ਡਿੱਠੇ। ਆਖਿਆ ਅਯੂਬ ਪਾਣੀ ਰੁਣਨਾ, ਆਦਮ ਇਤਨਾ ਰੁਣਨਾ ਜੋ ਨਾਲੀਆਂ ਬਣ ਗਈਆਂ, ਅਯੂਬ ਇਤਨਾ ਰੁਣਨਾ ਜੋ ਸਬਰ ਦੀ ਹੱਦ ਮੁੱਕ ਗਈ, ਯਾਕੂਬ ਇਤਨਾ ਰੁਣਨਾ ਬਿਨਾਈ ਮੁੱਕ ਗਈ, ਯੂਸਫ ਇਤਨਾ ਰੁਣਨਾ ਕੈਦ ਖਾਨੇ ਦੇ ਲੋਕ ਤੰਗ ਆ ਗਏ। ਆਵਾਜ਼ ਆਈ, ਇਹ ਮੁਹੰਮਦ ਦੀ ਧੀ ਇਤਨਾ ਰੁਣੀ ਹੈ ਜੋ ਲੋਕ ਮਦੀਨੇ ਦੇ ਬੇਚੈਨ ਹੋ ਗਏ, ਤੇ ਇਹ ਕੌਣ? ਹਰ ਕੋਈ ਪਾਣੀ ਰੁਣਨਾ, ਇਹ ਰਾਤ ਕਿਉਂ ਰੋਂਦਾ ਹੈ? ਇਹਦੇ ਕੋਲ ਸਬਬ ਤਾਂ ਪੁੱਛੀਏ ਰਾਤ ਰੋਵਣ ਦਾ, ਜ਼ੁਰਤ ਕਰੇ ਨਾ। ਲੇਕਿਨ ਦੂਸਰੇ ਦਿਨ ਐਵੇਂ ਨਾ ਇਮਾਮ ਦੇ ਰੋਬ ਦੀ ਵਜ੍ਹਾ ਤੋਂ, ਗੁਰਬਤ ਦੀ ਵਜ੍ਹਾ ਤੋਂ ਚਾਚਾ ਕਲਾਮ ਨੈਨ ਕਰ ਸਕੇ। ਨੌਜਵਾਨ ਵੀਰੋ ਕਲਾਮ ਨੈਨ ਕਰ ਸਕਦੇ, ਐਵੇਂ ਨਾ ਦਿਲ ਲਈ ਤਮੰਨਾ ਲੈ ਕੇ ਘਰ ਲੱਗੇ ਵਜੇ ਨਾ। ਚੌਦਵੇਂ ਦਿਨ ਆਖੇ ਅੱਜ ਪੁੱਛਣਾ ਹੀ ਪੁੱਛਣਾ, ਚੌਰ ਪੁੱਛੇ ਕਿਆ ਪੁੱਛੇ, ਅੱਜ ਪੁੱਛਾਂ ਤੇਰੀ ਮਰਜ਼ ਦਾ ਨਾਮ ਕਿਆ ਹੈ? ਹਰ ਕੋਈ ਪਾਣੀ ਰੋਣਾ, ਤੂੰ ਰਾਤ ਕਿਉਂ ਰੋਣਾ? ਵਰਤੋਂ ਦੇ ਕੋਲ ਪੁੱਛਾਂ ਇਲਾਜ ਨਹੀਂ ਕਰਾਇਆ, ਵਰਤੋਂ ਦੇ ਕੋਲ ਪੁੱਛੋ ਤੈਂ ਕਦੋਂ ਤੱਕ ਰੋਣਾ, ਤੈਨੂੰ ਵੱਤ ਪੁੱਛੋ ਕਿਹੜਾ ਦੁੱਖ ਆਏ ਜੋ ਤੂੰ ਖੂਨ ਰੋਣਾ, ਉਹਦੇ ਕੋਲ ਪੁੱਛੋ ਤੇਰਾ ਵਤਨ ਕਿਹੜਾ ਹੈ? ਲਹਿਜੇ ਤੋਂ ਲੱਗਦਾ ਜੋ ਅਰਬ ਦਾ ਵਸਦਾ ਹੈ। ਇਹਦੇ ਕੋਲ ਸਵਾਲ ਕਰੇ ਸੋ, ਸ਼ੌਹਰ ਆਖੇ ਅੱਛਾ ਪੁੱਛਣ ਦੇ ਬਾਅਦ ਵੱਧ ਕਿਆ ਕਰੇ ਸੀ? ਆਖਿਆ ਉਹਦੇ ਕੋਲ ਪੁੱਛਾਂ, ਇਹਦਾ ਜਿਹੜਾ ਪੁੱਤਰ ਡਿੱਠਾ ਹੀ ਆ ਨਾ ਨਾਲ ਪਾਉਂਦਾ ਸੀ, ਉਹ ਜਿਹਦੇ ਵਾਲ ਸਫੈਦ ਹਨ, ਹਾਂ ਡਿੱਠ ਮਹਾਈ ਤੇ ਇੱਕੋ ਅਦੀ ਇਹ ਸੋਹਣਾ ਮੂੰਹ ਹੈ, ਕੈਦੀ ਦੁੱਖਾਂ ਤੇ ਤਕਲੀਫਾਂ ਦਾ ਮਾਰੇ ਹੋਏ, ਕੈਦੀਆਂ ਦੌਲਤ ਦੀ ਜ਼ਰੂਰਤ ਆਉਂਦੀ ਹੈ, ਮੈਂ ਜ਼ਰੂਰਤ ਕਰੇ ਸਾਂ, ਮੈਂ ਪੁੱਛਾਂ ਕੈਦੀ ਕੋਲ ਇਹ ਪੁੱਤਰ ਵਿੱਚ ਨਾ, ਮਰਜ਼ੀ ਹੈ ਤੇਰੀ ਜਿਹਦੀ ਹਾਏ ਨਹੀਂ ਨਿਕਲੀ, ਇਹ ਪੁੱਤਰ ਵਿੱਚ ਨਾ। ਉਹ ਕਹਿੰਦੀ ਉਮੀਦ ਪੁੱਤਰ ਵੇਚ ਦੇਵੇ, ਉਸ ਦੌਰ 'ਚ ਗੁਲਾਮ ਵਿਕਦੇ ਹਨ, ਲੋਕ ਪੁੱਤਰ ਵਿੱਚ ਇੰਨੇ ਹਨ।
कैदी कोल पुछा नौजवानों बुजुर्गों परदे चबाण वालियां मेरियां मामा भेणी अल्लाह तोरे परदे सलामत रखे इंशाल्लाह कोई पुत्रा दा दुख ना देखो। वल शौर पुछिया के करे से अदी मदीने गए ना से इमाम मोहम्मद बाकिर पता है जदा मैं गौर ना डिठे ना उंदा चेहरा बाकिर वांगे नहीं शायद मैं ना समझा सकिया डिठा यम दे खादो खाल बाकिर तरें इवें लगदा जो परदे च बाकिर को बिठा दियो ऐसा ये जदा गुलाम खरीद गिनसो सैयद केडे राजी हो से जो बाकिर दी शक्लां वाला गुलाम लोगन पता ही न लग सी सरदार ते गुलाम दी शक्ल च फर्क ही न महसूस हो सी तै न डिठो सी मैं गौर नाल वेदी रही हां बहु सोहना है बहु सोहना है। ये इंदे कोल पुछिए छवां रखिया मैं रो बे इमामत दी वजह तो मैं किवें पुछा चिट्टी दाड़ी वाले बुजुर्गों जुर्रत करके टुरे कदम भरेंदे भरेंदे वजूद च कप कपीए इतनी हैबत इंदे नाल किवें गल करे सो अगे मजलूम है वत पुत्र दा ना चाहिए ते उंदे जख्म ताजा न थी वने ते असा मनण आले पाकां दे ते मैं ता पाक नाराज होवन अल्लाह दिलां दे राज जानदे गुरने आले हो आजे गुजरे पहली दफा और नाल डिठने वत टुर पाएन वत कदम चायने वत खड़ेन वत टुरेन शोर नू लो जा दिए कलाम करे आदे कीवे पुजा रोंदा जो खून बैठ अरमा राशी जना हाथ होया ते मत मस्ते न उठिया सज्जा दी उर्बत रोवन आले गैरत मंदा हो जड़े वेले जाता कदम जाए बीमार कड़िया तू मत्ता जा गया दिन मुड़ना कोई गल पुछनी है पुछ मैं दसावा ये तो अदम यार है जिंदगी होने मुसाफिर या सैयदा मुसाफिर मंग मैं के देवा हाँ लिया करीबा के कन्नाल मूला किया दे मैनू जो आदे मांग देवा दसा ते जो मंगी है कोई शाय मिली है सैयदा दे मैं मजलूम मैं लुटोया मुसाफिर नहीं अजय मैं साहिब शुरू ही नहीं कीता कदमा ते हाथ ला के दे कहंदी जे रोकी आई असा पूरे 14 दिन जुरत नहीं रही तेरे नाल कुछ गल्ला करनी है ए मेरी रौजा नेता दिए बीमार नाल कलाम करे बीमार तेरे रोग दी वजह तू ना बोल सकदे सैयदा दिन उम्मे हबीबा बोल मैं क्या देवा भला होवी हाय ओ गरीबी दुआ मंगी करो शाला सरदार उजड़े नहीं ये उजड़ बने वाद पहचाना ना लग कोई ना होए हाथ खाना करो जड़े अपास दे मातमी बैठे हो सारे मातमियों में वेदा इत्थे कितने मातमी हैं जड़े मजले सच्ची मातमी हैं कुरान दी कसम में हूँ मैं हबीबा डरती हुई खोल आई आदि है मेरा नाम जानता है शाला खैर होए लहजे अरबी है आदि है कैदी दसा है मर्द कितों लगी है सैयदा दे इब्तदा दावी रजब और ये इल्तहा जदा मा शराबियां दे भज में तुरिए लोग राने भला होवी जिन्हें हाथ मातम वास्ते उठ पे भला उन्हें खाना हो कुरान की कसम है मैं क्या गुरबत दसा आदि ये कहंदी ई मर्ज दा नाम क्या है सैयदा दे गैरत आवाज ये इलाज नहीं कराया
दुनिया दे तबीब कौली दा इलाज कोई नहीं आदी है कुछ मरीज होने सेहत मिल वी सैया दादा ओ मरीज होने जिन्हें मौत बाद बीमारियां खत्म मैं ओ गरीब जे दुनिया ते रोवना मैं कबर च रोवना मैं हशर च रोवना मात में बैठे हाथ बांध के आ दिए बीमार रो नहीं मैं पूछ दिया तू कलमा पढ़ दे दी तू आके फे सैयदा ने अशादू अल्लाह इल्लल्लाह वाशादू अन्ना मोहम्मद रसूलल्लाह चार कदम पीछा हट गई है सैयदा ने करीबा खैर मैं तो देखी मैं जाकर नहीं परेशान हो जाकर नहीं सवाल करके आ दिया कह दी मंग के देवा सैया दाद नहीं जो कलाम की तई आ दिए कह दी मेरी गल का जवाब दे अल्लाह दा नाई दसा मन गई तू मुसलमान है दसा कुरान तू वाकिफ है सैया दादा कुरान लाया कुरान बोल के दसे मैं कौन आफरीन भाई साजी दुआ कर सो सैया दादा गैरतमंदो जिन्हें जाकरी सुनन दा तरन्नुम दा पता है उन्होंने प्यादा मेरे ले पासे वेखी गैरतमंदों बीमार नु आ दिए तू कैदी नाराज न होवे मेरे चार सालां दा सवालां दा जवाब रे सैया दादन बोल केड़े आ दिए कैदी दसा शरीयत तू वाकिफ है सैया दादा यो दीन शरीयत बचन दे मेरिया चवे ठिचू बारह बच गई जैंदा लोहे दा जिगर कंड कर बावे यार ठीक करो यार मैं था छोड़ दे सा कोई सियासत नहीं बाद औकात सियासत भी होनी है बानी भी चलाकी कर खड़ दिन मोमिन ही चलाकी कर खड़ दिन तेरे जिगर च हाथ पावन लगा जे जाकरी जी समझ आती है सर जावे आदि है कैदी नाराज न होवे तेरी शरीयत जान दे दसा शरीयत च गुलाम बेचना जायज है रात वदी है ते रोकिया दे दस पुत्र भी कहे कदी बेचे ते मेरी गैरत को आजमा नहीं कोलपुर विचू यो एक बच्ची आई दा वाल वाल के मोल सारे मातम करो पा नहीं रो क्या दा ना उच्चा बोले दी अमली ना अजा सुनिया आई दी मा नहीं मजता मरान तू पहले मर जावे उन्दे सर दे वाल खुला नहीं शंकर शाजी दुआ लेनी है आखरी मैं बीमार नाल कलाम कर क्या दिए बीमार नाराज न होवे मैं माफी मंगनिया इतने तक मोहम्मद बाकर पियू दे गल च रही पईन पर मैंने बाबा आदि जो है मैं कुवे छोड़ फरमाए बाकर तंग हो गई है जिंदान च खाना वक्त नहीं मिलता पानी नहीं मिलता तारो ने रो क्या दे बाबा ए अरमान नहीं बद के अरमान नहीं रो क्या दे मैनू बेच के सर काज फुफिया दे तेरिया बाकर दी मदद करी मनशा है मरने वैसी तू लाया मुर्गे फुफिया कुआर रो क्या दे बाजार शादी गैरत रोल गई शाम दे वेले शाम दे विच शमदान गए सब बल्ले सज्जाद गुबाकर विसर गया वे कपूतियां दूं वल वल्ले